ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੋ, ਅੱਜ ਮੈਂ ਤੁਹਾਨੂੰ ਮਿਲਾਉਣਾ ਇੱਕ ਕਿਸਾਨ ਵੀਰ ਨਾਲ। ਇਹ ਕਿਸਾਨ ਵੀਰ ਨੇ ਵੀਰੋ ਸਿਰਫ 4 ਤੋਂ 5 ਸਾਲ ਪਹਿਲਾਂ ਹੀ ਆਪਦਾ ਜੋ ਡੇਅਰੀ ਫਾਰਮ ਦਾ ਕੰਮ ਸਟਾਰਟ ਕੀਤਾ ਸੀਗਾ। ਅਤੇ ਵੀਰੋ ਅੱਜ ਆ ਬਾਈ ਕੋਲ 24 ਤੋਂ 25 ਜਾਨਵਰ ਹੋ ਚੁੱਕੇ ਨੇ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਾਈ ਨੇ ਮਤਲਬ ਪੂਰੇ ਸ਼ੌਂਕ ਨਾਲ ਰੱਖੇ ਹੋਏ, ਜਿਵੇਂ ਕਿ ਆਪਾਂ ਵੀਡੀਓ 'ਚ ਦੇਖ ਹੀ ਰਹੇ ਹਾਂ। ਸਵੀਮਿੰਗ ਪੂਲ ਬਣਾਇਆ ਹੈ ਇਹਨਾਂ ਵਾਸਤੇ, ਆਹ ਪੂਲ ਬਣਾ ਰੱਖਿਆ ਦੇਖੋ, ਤਲਾਅ ਕਹਿੰਦੇ ਨੇ ਜਿਹਨੂੰ ਆਪਾਂ। ਅਤੇ ਬਾਈ ਨੇ ਦੱਸਿਆ ਵੀ ਮੈਂ ਇਹਨਾਂ ਮੱਝਾਂ ਦੇ ਸਿਰ ਤੋਂ ਵੀ ਮਹੀਨੇ ਦਾ 1 ਲੱਖ ਰੁਪਇਆ ਮੈਂ ਕਮਾ ਲੈਣਾ। ਅਤੇ ਸਾਰਾ ਪਰਿਵਾਰ ਬਾਈ ਦਾ ਰਲ ਮਿਲ ਕੇ ਕੰਮ ਕਰਦਾ ਹੈ ਪਸ਼ੂਆਂ ਦੇ ਵਿੱਚ, ਹੈ ਨਾ। ਅਤੇ ਇੱਕ ਚੰਗਾ ਮਤਲਬ ਸਹਾਇਕ ਧੰਦਾ ਖੇਤੀ ਦੇ ਨਾਲ। ਪੂਰੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।